ਅੱਜ ਦਾ ਵਿਸ਼ਾ ਪਿੰਪਲਸ ਦਾ ਇਲਾਜ। ਪਿੰਪਲਸ ਕਾਰਨ ਅਕਸਰ ਚਿਹਰਾ ਖਰਾਬ ਹੋ ਜਾਂਦਾ ਹੈ। ਇਸ ਦੇ ਹੋਣ ਦੇ ਕਈ ਕਾਰਨ ਹੋ ਸਕਦੇ ਹਨ। ਜਾਣੋ ਇੱਕ ਆਸਾਨ ਜਿਹਾ ਤਰੀਕਾ ਜਿਸ ਨਾਲ ਤੁਸੀਂ ਇੱਕ ਰਾਤ ਵਿੱਚ ਹੀ ਇਸ ਤੋਂ ਆਰਾਮ ਪਾ ਸਕਦੇ ਹੋ। 50 ਗ੍ਰਾਮ ਪੁਦੀਨੇ ਦੀਆਂ ਪੱਤੀਆਂ ਲਓ, 50 ਗ੍ਰਾਮ ਗੁਲਾਬ ਦੀਆਂ ਪੱਤੀਆਂ ਲਓ। ਦੋਹਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਪੇਸਟ ਬਣਾ ਲਓ। ਰਾਤ ਨੂੰ ਸੌਣ ਵੇਲੇ ਇਹ ਲਗਾ ਕੇ ਸੌਂ ਜਾਓ। ਸਵੇਰੇ ਠੰਡੇ ਪਾਣੀ ਨਾਲ ਧੋ ਲਓ। ਪੱਕਾ ਇਲਾਜ ਹੈ। ਆਪਣੇ ਸੁਝਾਅ ਦੇਣ ਲਈ ਵੀਡੀਓ ਥੱਲੇ ਕਮੈਂਟ ਜ਼ਰੂਰ ਕਰੋ। ਵੀਡੀਓ ਵੇਖਣ ਦੇ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।